धन्नवाद आ धन धन गुरु रामदास पातशाह जी का, धन्नवाद आ धन धन साहब श्री गुरु ग्रंथ साहिब महाराज जी का, और उन्हां दा श्रोमणी अकाली दल दे समुचे सीनियर आगू ते श्रोमणी अकाली दल दे प्रधान सरदार सुखबीर सिंह बादल और समुचा हाउस श्रोमणी गुरद्वारा प्रबंधक कमेटी का, जिन्हां ने मेरे ते भरोसा प्रगट किया ते मैं जतन भी करूँगा कि इन्हां दा भरोसा जिहड़ा आ इस भरोसे के उत्ते पूरा भी उतरा, क्योंकि जिहड़ा आउंदा समा आ समा जिहड़ा उहदे विच चुनौतियां भी बहुत आ। चुनौतियां इस करके कि आउंदा समा बड़ा जिहड़ा उह इलैक्शन आ जाणियां, ते अज मैं देखदा चाहे केंद्र की सरकार आ चाहे पंजाब की सरकार आ जिहड़ा वोटां दा हुण बनाउण दा प्रोसैस शुरू किया गया सी, इस प्रोसैस दे विच सरकारी दखलअंदाजी वड्डे पद्धर ते हो रही है, और इहदे पिछे एक मंतव लुकिया आ। ओ मंतव आ कि सिख पंजाब दे विच वोटां घट जे रजिस्ट्रेशन होगी ते कहणगे जी पंजाब दे सिख दा चाहे छड विदेशां नूं चल गया ते चाहे शायद कन्वर्जन हो गए। सो इहदे पिछे एक बड़ा लुकमा एजेंडा आ, उहदे बारे भी क्योंकि जनरल चोणां आउणियां ते जनरल चोणां दे विच जे वोटां बणियां होण तां ही उह जिहड़े आ कार्ज चलदे आ। इक सब तों वड्डा जिहड़ा मुद्दा अज साडे कोल आ उह आ श्रोमणी गुरद्वारा प्रबंधक कमेटी दे मोहरे एक वड्डी जिहड़ी गल आ उह आ बंदी सिंघां दी रिहाई। असीं सिर तोड़ जतन भी कीते सी, फिर साढ़े तो कुछ उंगलों भी उठिया, पहला भी असी कट्ठे होए, पर मैं स्पष्ट करदा अज हाउस भी किया कि श्रोमणी गुरद्वारा प्रबंधक कमेटी उन्हां दी रिहाई लई उन्हां दीआं सजावां घटाउण लई वचनबद्ध आ, और वह वचनबद्धता अज भी दोहराई आ। इस तों इलावा साढ़े कुछ जिहड़े बहुत सत्कारयोग हस्तियां साढ़े विचों विछड़ गए सी, जिन्हां विच प्रमुख तौर पर श्रोमणी अकाली दल दे सरपरस्त जिन्हां ने लंबा अरसा 70 साल श्रोमणी अकाली दल दे विच सेवा की सरदार प्रकाश सिंह जी बादल, वो साढ़े विचों बिछड़ गए गुरु चरणा में जाप राजे। साढ़े कुछ मैंबर साहबान सत्कारयोग कुछ विद्वान जिहड़े सज्जन आ वो साढ़े चों चले गए, उन्हां नूं भी अज जनरल हाउस दे विच शरदा दे फुल भेट किए गए। दूसरा जिहड़ा बंदी सिंघां दा एक अहम मता जिहड़ा आ, क्योंकि कल एक भाई राजोवाने साहब वालों एक चिट्ठी आई सी जिहड़ी सोशल मीडिया ते भी वायरल हुई, वह सिंह साहब ज्ञानी रघवीर सिंह जी उन्हां नूं आई सी, उन्हां ने सानू आदेश भी किया सीगा। ते कई बार ये भी हुंदा वी शायद आदेश ही हो जांदे आ, क्योंकि एक कानूनी लड़ाई लड़नी हुंदी, एक लड़ाई लड़नी हुंदी डेमोक्रेटिक सिस्टम दे नाल। सो असीं उह 25 लाख फार्म भी पहला गवर्नर साहब ने टाइम देता, उस दिन छुट्टी आ गई, वो कहिंदे अगे आ जाओ, मुड़ फिर असीं गए भी एक बारी किसी गए होर कार्ज लई सी जिदन भगवंत मान ने उत्थे असैंबली दे विच मता पाता सी श्रोमणी कमेटी दी अमेंडमेंट दा, ते तद वो कहिंदे सी वी तुसीं ये मजा के फार्म देश दे होम मिनिस्टर नूं दिओ। सो असीं हुण जतन करांगे, होम मिनिस्टर साहब नूं भी मिले सी उदों, उदों बाद भी वक्त मंगदे रहे पर हाले तक वक्त मिलिया नहीं, पर जे वक्त फिर ना मिले फिर ढंग जो साडे डेमोक्रेटिक होंदे आ उह ढंग अपनावांगे। सो मैं इस गल दा वचन बांधिया कि समुचा पंथ श्रोमणी गुरद्वारा प्रबंधक कमेटी ते जथेदार अकाल तख्त साहब जी दी अपील दे उत्ते एक थां इकत्तर होवे। दूसरा जिहड़ा आ पचीदा साडा मता सी कि आउंदिया समें दे विच जिहड़ी वोटां दी रजिस्ट्रेशन हो रही आ उहदा बहुत पचीदा जिहा सिस्टम बना दित्ता, कईआं दे BLO नहीं लभदे, जे BLO लभदे आ ते फिर कहिंदे एक एक बंदा आवे चल के, जिहड़ा कि कदे भी संभव नहीं होया। मैं जे MLA दीआं चोणां होण MP दीआं चोणां होण ते फिर उत्थे आपां देखदे आ कि किवें दो दो महीने नहीं साल साल लग जांदा। सो इहदे विच वी रजिस्ट्रेशन ऑफ वोट जिहड़ी आ
ਉਹਦੇ ਲਈ ਹੋਰ ਸਮਾਂ ਦਿੱਤਾ ਜਾਵੇ ਅਤੇ ਜਿਹੜੇ ਬੀ ਐੱਲ ਓ ਆ ਉਹ ਜਾ ਕੇ ਪਿੰਡ ਪਿੰਡ ਦੇ ਵਿੱਚ ਜਾਣ, ਉੱਥੇ ਜਾ ਕੇ ਫਾਰਮ ਸਬਮਿਟ ਕਰਨ। ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਆਪਣੇ ਪਚੀਦਾ ਅੱਜ ਦੇ ਸਮੇਂ ਦੇ ਵਿੱਚ ਅਸੀਂ ਜਨਰਲ ਹਾਊਸ ਦੇ ਵਿੱਚ ਮਤੇ ਪਾਸ ਕੀਤੇ ਆ। ਸੋ ਧੰਨਵਾਦ ਕਰਦਾ ਤੁਹਾਡਾ ਮੀਡੀਆ ਦਾ ਵੀ, ਭਾਵੇਂ ਤੁਸੀਂ ਥੱਲੇ ਬੈਠੇ ਸੀਗੇ ਕਿਉਂਕਿ ਇਲੈਕਸ਼ਨ ਨੂੰ ਸਮਾਂ ਲੰਮਾ ਲੱਗ ਜਾਂਦਾ। ਸਮੁੱਚੇ ਹਾਊਸ ਦਾ ਦਿਲ ਦੀਆਂ ਡਗਿਆਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਅਹੁਦੇ ਕੰਮ ਵੀ ਕਰਾਉਂਦੇ ਆ, ਜੇ ਅਹੁਦਿਆਂ ਦੇ ਵਿੱਚ ਕੰਮ ਹੀ ਨਾ ਕਰੀਏ ਤਾਂ ਫਿਰ ਅਹੁਦਾ ਲੈਣ ਦਾ ਵੀ ਮੈਂ ਸਮਝਦਾ ਵੀ ਕੋਈ ਉਹਦਾ ਚੱਜ ਨਹੀਂ ਰਹਿੰਦਾ। ਸੋ ਜਿੰਨੇ ਵੀ 15 ਮੈਂਬਰ ਇਹ ਵਿੱਚ ਸਮੇਤ ਮੇਰੇ ਚੁਣੇ ਗਏ ਆ, ਆਉਂਦਾ ਚੁਣੌਤੀਆਂ ਭਰਿਆ ਸਮਾਂ ਆ ਅਤੇ ਇਹਦੇ ਵਿੱਚ ਗੁਰੂ ਚਰਨਾਂ 'ਚ ਅਰਦਾਸ ਆ, ਸਤਿਗੁਰੂ ਜੀ ਇਹਨਾਂ ਸਾਰਿਆਂ ਨੂੰ ਸੋਝੀ ਬਖਸ਼ਿਸ਼ ਕਰੀ। ਗੁਰਮਤ ਦੀਆਂ ਪੈੜਾਂ 'ਤੇ, ਗੁਰਮਤ ਦੇ ਪ੍ਰਣਾਏ ਜਿਹੜੇ ਸਾਡੇ ਸਿਧਾਂਤ ਆ, ਉਹਨਾਂ ਸਿਧਾਂਤਾਂ ਦੇ ਉੱਤੇ ਸਾਰਾ ਤੁਰ ਸਕੀਏ। ਫਿਰ ਦੁਬਾਰਾ ਤੋਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ, ਮੈਂਬਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਤੀਜੀ ਵਾਰ ਭਰੋਸਾ ਕਰਕੇ, ਔਰ ਹਾਊਸ ਦਾ ਮੈਂ ਇਸ ਕਰਕੇ ਧੰਨਵਾਦ ਕਰਦਾ ਸਾਰੇ ਮੈਂਬਰ ਸਾਹਿਬਾਨ ਨੇ ਮੈਜੋਰਟੀ ਦੇ ਵਿੱਚ। ਮੇਰਾ ਖਿਆਲ ਸ਼ਾਇਦ ਇਹ ਕੋਈ ਹੋਊਗਾ ਜਿਹਨੇ ਭਰੋਸਾ ਨਾ ਪ੍ਰਗਟ ਕੀਤਾ ਹੋਵੇ, ਉਹ ਇਕੱਲੇ ਇਕੱਲੇ ਦੀ ਰਾਇ ਲਾ ਕੇ ਪ੍ਰਧਾਨ ਸਾਹਿਬ ਨੇ ਇਹ ਜਿਹੜੀ ਕੈਂਡੀਡੇਚਰ ਅਨਾਊਂਸ ਕੀਤੀ ਸੀ, ਜਿਹੜੀ ਅੱਜ ਮੈਨੂੰ ਖੁਸ਼ੀ ਵੀ ਆ ਕਿ ਪਿਛਲੇ ਸਮੇਂ ਦੌਰਾਨ ਕੁਛ ਐਵੇਂ ਦਾ ਮਹਿਸੂਸ ਹੁੰਦਾ ਸੀ ਵੀ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਿੰਡ ਪੁੰਡ ਗਈ ਆ, ਪਰ ਅੱਜ ਜਿੱਦਾਂ ਇੱਕ ਸੁਰਤਾ ਦਾ ਸਰੂਪ ਦਿੱਤਾ, ਜਿਹੜੇ ਦੋ ਵੋਟਾਂ ਜਿਹੜੀਆਂ ਇਨਵੈਲਿਡ ਵੀ ਹੋਈਆਂ, ਉਹ ਦੋ ਵੋਟਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਾਲੀਆਂ ਸੀ। ਅਤੇ ਉਸ ਤੋਂ ਇਲਾਵਾ ਤਿੰਨ ਸਾਡੇ ਮੈਂਬਰ ਆ ਨਹੀਂ ਸਕੇ, ਉਹਨੇ ਲਿਖ ਕੇ ਭੇਜੀ ਸੀ ਪ੍ਰਪੋਜ਼ਲ, ਪਰ ਉਹ ਫਿਰ ਅਸੀਂ ਚਾਹੁੰਦੇ ਨਾ ਸੀ ਵੀ ਉਹਦੇ ਵਿੱਚ ਕੋਈ ਅੜਚਣ ਆਵੇ, ਉਹ ਵੀ ਸਾਡੇ ਨਾਲ ਸੀ। ਸੋ ਤਾਦਾਦ ਜਿਹੜੀ ਆ ਉਹ ਅੱਗੇ ਵੀ ਇੰਨੀ ਸੀ ਅਤੇ ਉਹ ਵਧੀ ਆ, ਪਰ ਉਹ ਕਈ ਵਾਰੀ ਕਾਰਨ ਵਿੱਚ ਆ ਜਾਂਦੇ ਆ। ਸੋ ਮੈਂ ਸਾਰੇ ਹਾਊਸ ਦਾ ਫਿਰ ਬਹੁਤ ਬਹੁਤ ਧੰਨਵਾਦ ਕਰਦਾ, ਮਾਲਕ ਦੇ ਚਰਨਾਂ 'ਚ ਅਰਦਾਸ ਕਰਦਾ। ਸਾਡੀਆਂ 14 ਨਹੀਂ ਵਧੀਆਂ, 3 ਵੋਟਾਂ ਸਾਡੀਆਂ ਜਿਹੜੀ ਲਿਖ ਕੇ ਆਈਆਂ ਉਹ ਵਿਚਾਰੇ, ਇੱਕ ਦਾ ਐਕਸੀਡੈਂਟ ਹੋ ਗਿਆ, ਉਹ ਵੀ 3 ਵੋਟਾਂ ਸਾਡੀਆਂ ਸੀ। 2 ਵੋਟਾਂ ਇਹ ਇੰਡੀਕੇਸ਼ਨ ਆ ਕਿ ਪੰਜਾਬ ਦੇ ਲੋਕ ਜਾਂ ਸਮੁੱਚਾ ਸਿੱਖ ਭਾਈਚਾਰਾ ਅਤੇ ਮੈਂਬਰ ਸਾਹਿਬਾਨ ਉਹਨਾਂ ਦਾ ਅੱਜ ਵੀ ਭਰੋਸਾ ਸ਼੍ਰੋਮਣੀ ਅਕਾਲੀ ਦਲ 'ਤੇ ਆ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਆ। ਇਹ ਅੱਜ ਭਰੋਸਾ ਜਿਹੜਾ ਉਹ ਸਾਫ ਸਾਫ ਜਿਹੜਾ ਆ ਉਹ ਕਲੀਅਰ ਹੋ ਗਿਆ। ਪ੍ਰਧਾਨ ਸਾਹਿਬ ਇਹ ਗੱਲ ਦੱਸੋ ਕਿ ਤੁਸੀਂ ਹੋਮ ਮਿਨਿਸਟਰ ਨੂੰ ਵੀ ਮਿਲੇ ਹੋ, ਤੁਸੀਂ ਇਹਨਾਂ ਨੂੰ ਚਿੱਠੀਆਂ ਵੀ ਪਾਈਆਂ, ਤੁਸੀਂ ਬੇਨਤੀਆਂ ਵੀ ਕੀਤੀਆਂ ਬੰਦੀ ਸਿੱਖਾਂ ਦੀ ਰਿਹਾਈ ਲਈ, ਕੀ ਬੀਜੇਪੀ ਇਜ਼ ਨੋਟ ਸਿੰਸੀਅਰ ਟੂ ਸੋਲਵ ਦਾ ਪ੍ਰੋਬਲਮ ਆਫ ਦਾ ਇਹ ਤੁਹਾਡੇ ਸਵਾਲ ਦਾ ਜਵਾਬ ਤੁਸੀਂ ਆਪ ਹੀ ਦੇ ਦਿੱਤਾ ਕਿ ਜੇ ਕਿਸੇ ਨੂੰ ਬੀਜੇਪੀ ਇਜ਼ ਨੋਟ ਸਿੰਸੀਅਰ ਜੇ ਸੋਲਵ ਦੀ ਪ੍ਰੋਬਲਮ ਆਫ ਦਾ ਸਿੱਖ। ਦੇਖੋ ਇਹ ਬੀਜੇਪੀ ਨੇ 2019 ਦੇ ਵਿੱਚ ਆਪ ਕੀਤਾ ਸੀ ਫੈਸਲਾ, ਇਹ ਸਾਹਿਬਾਂ ਦੇ ਪੁਰਬ ਤੇ ਕੀਤਾ ਸੀ, ਤੇ ਜੇ ਸਾਹਿਬਾਂ ਦੇ ਪੁਰਬ ਤੇ ਹੋਇਆ ਤੇ ਉਹਦੇ ਉੱਤੇ ਪੂਰਾ ਵੀ ਉਤਰਨਾ ਚਾਹੀਦਾ ਸੀ। ਅਸੀਂ ਤਾਂ ਹੁਣ ਉਹਨਾਂ ਦੇ ਵਾਅਦੇ ਕੀਤੇ ਨੂੰ ਉਹਨਾਂ ਨੂੰ ਜਾਗਾ ਰਹੇ ਵੀ ਤੁਸੀਂ ਆ ਵਾਅਦਾ ਕੀਤਾ ਸੀ ਤੇ ਇਹਨੂੰ ਪੂਰਾ ਵੀ ਕਰੋ, ਤੇ ਨਹੀਂ ਟਾਈਮ ਦੇਣਗੇ ਫਿਰ ਜਿੱਦਾਂ ਜਾਂਦੇ ਹੁੰਦੇ ਖਾਲਸੇ ਉਦਾਂ ਜਾਣਗੇ। ਸਿੰਸੈਰਿਟੀ ਨਹੀਂ ਹੈਗੀ ਉਹਨਾਂ 'ਚ, ਸਿੰਸੈਰਿਟੀ ਦਾ ਤੁਸੀਂ ਆਪਣੇ ਆਪ ਤੁਹਾਨੂੰ ਦੀਦੀ ਮੇਰੇ ਤੋਂ ਬਾਅਦ ਤੁਸੀਂ ਪੱਤਰਕਾਰੀ ਦੀ ਮਹਾਰਤ ਰੱਖਦੇ ਆ। ਪਿਛਲੇ ਵੇਲੇ 42 ਮਿਲੀਆਂ ਸੀ, ਆ ਕੇ 17 ਰਹਿ ਗਿਆ, 25 ਵੋਟਾਂ ਤੁਹਾਡੇ ਵੱਲ ਵੱਧ ਗਈਆਂ, ਉਹਨਾਂ ਨੂੰ ਸਮਝ ਨਹੀਂ ਲੱਗੀ ਬਣੇ ਹੈਗੀ ਉਹਨਾਂ ਨੂੰ। ਦੇਖੋ ਸਮੇਂ ਦੀਆਂ ਕਈ ਵਾਰੀ ਪ੍ਰਸਥਿਤੀਆਂ ਹੁੰਦੀਆਂ, ਉਹ ਸਮੇਂ ਦੀਆਂ ਪ੍ਰਸਥਿਤੀਆਂ ਨੇ ਅੱਜ ਪ੍ਰੂਵ ਕਰ ਦਿੱਤਾ ਕਿ ਇਹ ਹਾਊਸ ਦੇ ਮੈਂਬਰ ਸਾਹਿਬਾਨ ਜਾਂ ਬਹੁਤਾਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ, ਇਹ ਅੱਜ ਪ੍ਰੂਵ ਹੋ ਗਿਆ। ਦੇਖੋ ਜਿਹੜੇ ਅੱਜ ਆਪ ਸਰਕਾਰ ਆ ਉਹ ਰਾਜਨੀਤਿਕ ਤੌਰ 'ਤੇ ਵੀ ਜਿਲ੍ਹੇ ਕੋਈ ਵਿਰੋਧ ਕਰਦੀ ਆ ਸ਼੍ਰੋਮਣੀ ਅਕਾਲੀ ਦਲ ਦਾ ਕਰਦੀ ਆ, ਉਹ ਕਿਸੇ ਹੋਰ ਪਾਰਟੀ ਦੀ ਕੋਈ ਗੱਲ ਨਹੀਂ ਕਰਦੇ, ਅਤੇ ਬੰਦਾ ਉਹਦੀ ਗੱਲ ਕਰਦਾ ਹੁੰਦਾ ਜਿਹਦੇ ਤੋਂ ਕਿਸੇ ਨੂੰ ਕੋਈ ਖਤਰਾ ਹੋਵੇ। ਸੋ ਸ਼੍ਰੋਮਣੀ ਅਕਾਲੀ ਦਲ ਇੱਕ ਬਾਹਰ ਪਾਰਟੀ ਆ, ਜਿਸ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਸਾਰੇ ਕਾਰਜਾਂ ਵਿੱਚ ਵਧੇਰੇ ਯੋਗਦਾਨ ਵੀ ਪਾਇਆ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿੱਖ ਮਾਨਸਿਕਤਾ ਜਿਹੜੀ ਉਹ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹੀ ਆ, ਅਤੇ ਅੱਜ ਵੀ ਮੈਨੂੰ ਆਸ ਆ ਅਤੇ ਪੂਰਨ ਭਰੋਸਾ ਵੀ ਆ ਕਿ ਆਉਂਦੀਆਂ ਚੋਣਾਂ ਦੇ ਵਿੱਚ ਵੋਟਾਂ ਜਿਹੜੀਆਂ ਉਹ ਬਣਾ ਦੇਣੀਆਂ ਚਾਹੀਦੀਆਂ, ਵੋਟਾਂ ਬਣ ਜਾਣ ਅਤੇ ਸ਼੍ਰੋਮਣੀ ਅਕਾਲੀ ਦਲ ਹੀ ਜਿੱਤੂ। ਜਗੀਰ ਕੌਰ ਨੇ ਕਿਹਾ ਮਰਿਆਦਾ ਦਾ ਘਾਣ ਹੋ ਰਿਹਾ ਦਰਬਾਰ ਸਾਹਿਬ ਦੇ ਵਿੱਚ ਵੀ,
ਅਤਰ ਆਪਣੇ ਬੰਦ ਕਰਾਇਆ ਗਿਆ ਪਰਫਿਊਮ ਬੰਦ ਕਰਾਇਆ ਕੋਈ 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 ਮਰਿਆਦਾ ਦਾ ਲੰਘਣ ਨਹੀਂ ਹੋ ਰਿਹਾ ਦੇਖੋ ਇਹ ਐਗਜੈਕਟਿਵ ਦਾ ਮਤਾ ਸੀ ਜਿਹੜਾ ਪਰਫਿਊਮ ਆ ਤੁਸੀਂ ਪ੍ਰੂਵ ਕਰ ਸਕਦੇ ਵੀ ਉਹਦੇ ਵਿੱਚ ਲਿਕੁਅਰ ਹੁੰਦੀ ਆ ਔਰ ਅਸੀਂ ਪਿਛਲੇ ਸਮੇਂ ਦੌਰਾਨ ਸਿੰਘ ਸਭਾ ਨਾਲ ਬੈਠ ਕੇ ਮੀਟਿੰਗ ਕੀਤੀ ਵੀ ਜੇ ਕੋਈ ਬੰਦਾ ਪਰਫਿਊਮ ਦੇ ਵਿੱਚ ਕੋਈ ਬੇਅਦਬੀ ਕਰਨੀ ਚਾਹੇ ਤਾਂ ਫਿਰ ਉਹ ਕਈ ਵਾਰੀ ਇੱਦਾਂ ਦੀ ਹਾਲਾਤ ਹੋ ਸਕਦੇ ਆ ਸੋ ਇਹ ਅਤਰ ਦਾ ਤਾਂ ਸਾਡਾ ਸ਼ੁਰੂ ਤੋਂ ਹੀ ਰਿਹਾ ਹੀ ਆ ਅਤੇ ਅਤਰ ਦਾ ਅਤੇ ਉਹਦਾ ਫਰਕ ਹੀ ਆ ਉਹ ਸਪਰੇ ਹੁੰਦਾ ਅਤਰ ਜਿਹੜਾ ਉਹ ਲਾਇਆ ਜਾਂਦਾ ਤੇ ਜੇ ਅਤਰ ਲੱਗ ਗਿਆ ਤਾਂ ਚੰਗੀ ਗੱਲ ਹੈ ਕੋਈ ਮਾੜੀ ਗੱਲ ਨਹੀਂ ਇਹਦੇ ਵਿੱਚ ਹਰਿਮੰਦਰ ਸਾਹਿਬ ਦੇ ਵਿੱਚ ਇੰਨੀ ਸੁੰਦਰ ਮਸਾਣਾ ਸਾਹਿਬ ਉਹ ਚੱਲ ਹੋ ਗਿਆ ਮੈਂ ਹਾਰ ਨਹੀਂ ਪਾਉਂਦਾ ਆਪਾਂ ਕਿਹੜੇ ਕੋਲ ਆ ਸੱਚਖੰਡ ਨੂੰ ਚੱਲੀਏ ਹੁਣ ਸੱਚਖੰਡ ਨੂੰ ਚੱਲੀਏ।